ਮਾਦੀ ਰੋਂਦਾ ਵੈ ਨੇ ਦੱਸੇਂਦਾ ਕੁਝ ਨਹੀਂ ਰੋਕਿਆ ਦੇ ਮਾਂ ਕਿਵੇਂ ਦੱਸਾਂ ਵਾ ਪਹਿਲੀ ਸਤਰ ਤੇ ਲਿਖਾ ਹੋਏ ਇੰਨਾ ਲਿਲਾ ਵਾ ਇੰਨਾ ਇਲਾਹ ਰਾਜ ਸਈਦ ਬੇਰਾ ਚਾਵੀ ਰਜਾ ਬਈਆ ਦਰਾ ਦਾ ਟਾਈਮ ਆਸਾਂ ਬੇਣ ਬੇਰਾ ਨਾਨੇ ਦਾ ਵਸਦਾ ਸ਼ਹਿਰ ਛੋੜਾ ਤ੍ਰੈ ਸ਼ਬਾਨ ਮੱਕੇ ਆਇਆ ਅੱਠ ਦੀ ਲਾਜ ਨੋ ਆਰਾਮ ਤਰੁੱਟ ਗਏ ਸਈਆ ਦਾ ਭੈਣਾ ਗੁਨਾ ਅੱਲਾ ਕੇ ਦੋ ਨੌਕਰ ਬਲਾ ਚਾਇਆ ਛੀਵੀ ਦੀਦੀ ਗਰਦਾ ਮੈਡਾ ਪਾਣੀ ਬਾਂਧੇ ਸਤਵੀਂ ਦਾ ਬਾਂਧੇ ਆਇਓ ਨਾ ਆਇਓ ਡਾਵੀ ਕੋ ਮੈਂ ਅਕਬਰ ਕੋ ਸ਼ੇਰਾ ਪਾਉਣ ਕਦਰ ਦਾ ਨੌਕਤ ਬੰਦ ਕਰਨ ਲੱਗੇ ਜਿਵੇਂ ਦੀ ਭੈਣ ਬੇਚੇ ਵੈਣ ਕਰਕੇ ਦੇ ਖਤ ਬੰਦ ਨਾ ਕਰ ਖਤ ਦੇ ਪਿਛਲੇ ਪਾਸੋਂ ਦੇਖ ਅੱਲਾ ਗਵਾਏ ਮਾਤਮ ਕੀ ਦਸਮਾਦ ਰੋਂਦਾ ਕਿਉਂ ਹੈ ਰੋ ਕੇ ਦੇ ਮਾ ਲਿਖਾ ਹੋਏ ਜ਼ੈਨਬ ਆਲੀਆ ਬਿੰਤ ਅਲੀ ਅਸੀਰੇ ਸ਼ਾਬ ਅੰਮਾ ਕੱਲਾ ਨਹੀਂ ਉਹਦੇ ਨਾਲ ਭੈਣਾ ਨੂੰ ਦੇ ਨਾਲ ਧੀਏ ਰੋ ਕਿਆ ਜੇ ਤੇਰੀ ਮਾਂ ਖੀਰ ਦਾ ਹਾਕੀ ਤਾਂ ਬਖਸ਼ੇ ਜਾ ਜੇ ਉਹਦੇ ਅਕਬਰ ਤੂੰ ਪਹਿਲੇ ਲਾਵੇ ਲੇਕਿਨ ਮਿੰਨਾ ਤਲਾ ਉਹਦੇ ਕੋਲ ਪੁੱਛ ਜਿਹੜੀ ਤੇਰੇ ਸਾਰੇ ਤੇ ਆਈ ਬੈਠੀ ਏ ਤਾਜ਼ੀ ਸ਼ਾਦੀ ਏ ਸਈਦੀ ਮਾਂ ਕੁਨਾ ਲਾ ਕੇ ਚੁਰਵੇ ਅੱਲਾ ਗਵਾਏ ਹੁਜਰੇ ਅਰੂਸੀ ਚਾਹੇ ਬੀਵੀ ਪਲੰਘ ਤੇ ਨਹੀਂ ਮਿੱਟੀ ਤੇ ਬੈਠੀ ਏ ਸ਼ਾਦੀ ਵਾਲਾ ਲਿਬਾਸ ਨਹੀਂ ਕਾਲਾ ਲਿਬਾਸ ਬਾਤੀ ਬੈਠੀ ਏ ਸਹੀ ਦਾਦਾ ਮੈਂ ਕੁਡਸਾ ਕਾਲਾ ਲਿਬਾਸ ਮੇਰੇ ਜੀਨੇ ਕਿਉਂ ਪਾਏ ਰੋ ਕਿਆ ਦੇ ਸਹੀ ਦੇ ਦਸਾ ਖਤ ਕਹਿੰਦਾ ਜਿਹੜਾ ਪੜਦਾ ਪਿਆਵਿਆ ਤੇ ਹੁਸੈਨ ਬਾਦਸ਼ਾਹ ਦਾ ਹੁਣ ਤੱਕ ਤਾਂ ਲੁਕੈਂਦਾ ਰਿਹਾ ਦੇ ਵਾਕਿਆ ਲੁਕੈਂਦਾ ਰਿਹਾ ਮੈਂ ਹੁਸੈਨ ਦਾ ਨੌਕਰ ਰੋ ਕਿਆ ਦੇ ਸਹੀ ਤੂੰ ਹੀ ਲੁਕੈਂਦਾ ਰਹੇ ਤਾਂ ਮੈਂ ਲੁਕੈਂਦੀ ਰਹੀ ਹਾਂ ਮੈਂ ਜ਼ਹਰਾ ਦੀ ਕਨੀਜ਼ਾ ਤੇ ਦੁਖਤ ਹੈ ਜਿਹੜੀ ਰਾਤ ਗੁਜ਼ਰੀ ਹੈ ਕੋਈ ਕਾਲੇ ਬੁਰਕੇ ਵਾਲੀ ਬੀਬੀ ਆਈ ਜੇ ਮੌਤ ਦੀ ਪੱਟੀ ਬੱਧੀ ਹੋਈ ਆਈ ਤੂੰ ਹੱਥ ਪਾਸੇ ਤੇ ਰੱਖੀ ਵਧੀ ਰੋ ਕਿਆ ਜੇ ਮੇਰੀ ਪਿਆਰੀ ਨੋ ਮਿੰਨਤ ਲਾਵੇ ਸਈਦ ਖੁਰੋ ਕੇ ਨਹੀਂ ਮੇਰਾ ਹੁਸੈਨ ਕੱਲਾ ਰਹਿ ਗਏ ਆਵਾਜ਼ ਆਈ ਖਾਤ ਨਾ ਲਿਖਿਆ ਕੱਲਾ ਨਹੀਂ ਉਹਦੇ ਨਾਲ ਜ਼ੈਨਬੇ ਸ਼ਾਬਾਸ਼ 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 ਜ਼ਿੰਦਗੀ ਦਰਾ ਵਾਹ ਵਾਹ ਜ਼ਿੰਦਗੀ ਦਰਾ ਕੱਲਾ ਨਹੀਂ ਉਹਦੇ ਨਾਲ ਭੈਣੇ ਉਹਦੇ ਨਾਲ ਦੀਆਂ ਰੋ ਕਿਆ ਦੇ ਸਈਦ ਮੈਂ ਤੇਰੇ ਨਾਲ ਜੁਲਸਾਂ ਸਈਦਾ ਦੇ ਮੈਂ ਤਾਂ ਕਰਬਲਾ ਕੁਰਬਾਨ ਥੀ ਸਾ ਤੂੰ ਕਿਉਂ ਜੁਲਦੀ ਰੋ ਕਿਆ ਦੀ ਲਿਖਾ ਹੋਇਆ ਨਾ ਕੱਲਾ ਨਹੀਂ ਆਉਂਦੀਆਂ ਭੈਣਾ ਨਾ ਲੈ ਤੂੰ ਕਰਬਲਾ ਅਕਬਰ ਤੂੰ ਕੁਰਬਾਨ ਹੋਏ ਮੈਂ ਸ਼ਾਮ ਅਲੀ ਦੀਆਂ ਧੀਆਂ ਨਾਲ ਜ਼ੇਵਰ ਪਾ ਕੇ ਵੈਸਾ ਆਦਿਆ ਬੇਲ ਪਲਾਇਆ ਖੋੜਾ ਟੁਰਾਈ ਆਂਦੇ ਰੱਬ ਦੀ ਕਸਮ ਹਾਲਤ ਕਿਹੜੀ ਏ ਸਈਦ ਦੀ ਬਨਰੀ ਰੋ ਕਿਆ ਦੇ ਹੈਵਾਨ ਮਰਵੇ ਸੀ ਓਲੇ ਚੋਰ ਵਾਤਾ ਦੇ ਹੈਵਾਨ ਮਰਵੇ ਸੀ ਓਲੇ ਚੋਰ ਕਦਰ ਦਾ ਨੋ ਕਿਆਮਤ ਦਾ ਵੇਲਾ ਸਈਦ ਦੀ ਕੰਡ ਪੁੱਛਣ ਲੱਗੀ ਏ ਰੋ ਕਿਆ ਦੇ ਥੱਕ ਪਈਏ ਤਗਲਾਵਾ ਚਾ ਤਸੀਏ ਤਾਂ ਪਾਣੀ ਪਿਲਾਵਾ ਰੋ ਕਿਆ ਦੇ ਸਈਦ ਜਲਦੀ ਕਰ ਘੋੜਾ ਤੇਲ ਦੌੜਾ ਆਵਾਜ਼ ਆਈਏ ਪਹਿਲੇ ਆਦੀਆਂ ਮੈਂ ਹੌਲੇ ਚੋਰ ਕਿਹੜੀ ਮਜਬੂਰੀ ਹੈ ਰੋ ਕਿਆ ਦੇ ਜਿਹੜੇ ਟਾਈਮ ਦੀ ਜ਼ੁਲਮ ਦੀ ਵਾਦੀ ਚ ਪਹੁੰਚੀਆ ਕੋਈ ਆਵਾਜ਼ ਪਈ ਆਉਂਦੀ ਆ ਹਲ ਮਿੰਨਾ ਸਰਈਆਂ ਨੂੰ ਸੁਰਨਾ ਕੋਈ ਇਹ ਜਿਹੜਾ ਮੇਰੀਆਂ ਭੈਣਾਂ ਦੇ ਬੁਰਕੇ ਬਚਾਇਆ ਕਦਰ ਦਾ ਨਾ ਉਹ ਸਈਦ ਘੋੜਾ ਦੌੜੀ ਆਉਂਦਾ ਪੰਜ ਸਾਲ ਦਾ ਬਚਾਇਆ ਗਰੇਬਾਨ ਚਾਹ ਕੇ ਸਰ ਚ ਖਾ ਕੇ ਆ ਰੋ ਕਿਆ ਦੇ ਬੱਚਾ ਕੌਣ ਹੈ ਆਵਾਜ਼ ਆਈਏ ਚਾਚਾ ਮੈਂ ਕੁਝ ਸੁਣਾਉਣ ਮੈਂ ਗਾਜ਼ੀ ਦਾ ਪੁੱਤਰ ਆਵਾਜ਼ ਆਈਏ ਤੁਹਾਡਾ ਗਾਜ਼ੀ ਕਿਨ ਗਿਆ ਰੋ ਕਿਆ ਦੇ ਮੇਰਾ ਬਾਬਾ ਬਾਲੂ ਕਲਮ ਕਰਾ ਕੇ ਸਾਮ ਗਿਆ ਸਦਕੇ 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 ਇਵੇਂ ਹੱਕ ਬਣਦਾ ਆ ਕਦਰ ਦਾਨਾ ਨਾ ਲਾ ਕੇ ਚੁਰ ਵੀ ਆਇਆ ਬੀਵੀ ਕੋ ਖੈਮਾ ਦੇ ਦਰ ਤੇ ਲਾਇਆ ਜਿਤਨੇ ਮੇਜ਼ਬਾਨ ਬੈਠੋ ਮਹਿਮਾਨ ਨਵਾਜ਼ ਬੈਠੋ ਰੱਬ ਗਵਾਏ ਮਹਿਮਾਨ ਆਵੇ ਕੁਝ ਬੰਦਾ ਨਫਰੇ ਪਾਣੀ ਪੀ ਲੈਂਦਾ ਆ ਆਲੀਆ ਦੀ ਦੀਦ ਪਈ ਆ ਰੋ ਕਿਆ ਦੇ ਭਰਜਾਈ ਆ ਗਈ ਏ ਮੇਰੇ ਕੋਲ ਪਾਣੀ ਕੋਈ ਨਹੀਂ ਆਵਾਜ਼ ਆਈ ਸਈਦ ਦੀ ਬਨਰੀ ਆ ਗਈ ਏ ਮੈਂ ਅਕਬਰ ਹੀ ਤਸਾ ਮਾਰਾ ਗਏ
ਵਾਹ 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 ਜਵਾਨੀ ਨਸੀਬ ਹੋਈ ਅੱਲਾ ਤੇ ਕੁਹਾਤੀ ਮਾਤਾ ਵਾਸਤੇ ਦਿੱਤੇ ਡਬੋਰੇ ਦੇ ਸ਼ਰੀਫ ਵਾਸੀ ਅਵਲ ਦੇ ਸਾਲ ਜ਼ਿੰਦਗੀ ਹੋ ਸੀ ਤੋਸੇ ਤੇ ਗਰੀਬ ਕੁਰੋਸੇ ਰੱਬ ਦੀ ਕਸਮ ਹੈ ਕਿਆਮਤ ਦੇ ਵੇਲਾ ਸ਼ਹੀਦ ਟੁਰ ਪਈਏ ਉਥਾਏ ਜਿਤਾ ਅਕਬਰ ਦਾ ਬਾਬਾ ਕਬਜ਼ੇ ਜ਼ੁਲਮਕਾਰ ਤੇ ਮੱਥਾ ਲਈ ਬੈਠੇ ਰੋ ਰੋ ਕੇ ਆਦਾ ਬੈਠੇ ਅਕਬਰ ਮੌਸਮ ਮੇਰੀ ਆਈ ਟੁਰ ਤੂੰ ਗਿਆ ਗਾਲੀ ਕਿਨ ਗਇਓ ਮੈਂ ਗਰੀਬਾਂ ਸ਼ਹੀਦ ਕੋਲਾ ਖੜਿਆ ਰੋ ਕੇ ਆਦੇ ਮੌਲਾ ਨੌਕਰ ਦਾ ਸਲਾਮ ਹੋਈਆ ਸ਼ਹੀਦ ਆਦੇ ਸ਼ਹੀਦ ਬਿਰਾ ਗਈ ਆਇਆ ਰੋ ਕੇ ਆਦੇ ਮੌਲਾ ਮੈਂ ਗੁਡਸਾ ਅਕਬਰ ਦੀ ਜੋ ਸ਼ਾਦੀ ਆਈਆ ਜਿਹੜੇ ਜਵਾਨ ਬੈਠਿਆ ਸ਼ਹੀਦ ਆਦੇ ਹੱਥ ਕੁਬਨਰਾ ਦਿਖਾਵਾ ਨਾ ਲਾ ਕੇ ਟੁਰ ਪਿਆ ਅਕਬਰ ਦੀ ਲਾਸ਼ ਤੇ ਆਇਆ ਰੋ ਰੋ ਕੇ ਆਇਆ ਆਵਾਜ਼ ਨਹੀਂ ਦੇ ਯੋ ਮੈਦਾ ਅਕਬਰ ਆਵਾਜ਼ ਨਹੀਂ ਦੇ ਕੇ ਇੱਕ ਮਾਂ ਪੁਰਖਜ ਭਲੇ ਦੀ ਰਹੀਏ ਜ਼ਿੰਦਗੀ ਦਰਾਜ਼ ਹੋਏ ਕਦਮਾਂ ਤੇ ਅਦਲਾ ਕੇ ਦੇ ਮੌਲਾ ਇਜਾਜ਼ਤ ਰੇ ਕਦਰ ਦਾ ਨਾ ਸ਼ਹੀਦ ਚੁਰੇ ਹਾਲਤ ਕਿਹੜੀ ਹੈ ਰੋ ਕੇ ਦੇ ਮੌਲਾ ਮੇਰੇ ਹਿੱਸੇ ਸ਼ਹਾਦਤ ਕੋਈ ਨਹੀਂ ਆ ਸਯਾਦਾ ਦੇ ਹੁਣ ਟੁਰਵਾਣਿਆ ਸ਼ਹੀਦ ਟੁਰੇ ਆ ਸ਼ਬੀਰ ਦਾ ਮੈਣ ਰੱਖੋ ਜਾ ਕੁਰਾਨ ਤੱਕ ਵੀ ਹੈ ਮਹਿਮਾਨ ਕਦਮਾਂ ਤੇ ਜਾਣ ਕੇ ਦੇ ਮੌਲਾ ਕੌਣ ਆ ਸਯਾਦਾ ਦੇ ਤੈ ਸੁਣੇ ਜੋ ਜ਼ੈਨਬ ਨਾਲ ਤੂੰ ਮੈਦਾਨ ਵੇਨੇ ਮੇਰੀ ਚੌ ਸਾਲਾਂ ਦੀ ਦੀਏ ਜਿਹੜੀ ਕੁਰਾਨ ਜਾ ਕੇ ਦੇ ਮੈਦਾਨ ਲਾ ਮੇਰੇ ਬਾਬੇ ਦਾ ਛੇਕੜੀ ਮਹਿਮਾਨ ਆਵਾਜ਼ ਗਈ ਮੈਦਾਨ ਲਾ ਮੇਰੇ ਬਾਬੇ ਦਾ ਛੇਕੜੀ ਮਹਿਮਾਨ ਕਦਰ ਦਾ ਨਾ ਸ਼ਹੀਦ ਲਤਾਇਆ ਅਕਬਰ ਦਾ ਬਾਬਾ ਸ਼ਹੀਦ ਲਾਸ਼ ਤੇ ਬੈਠਾ ਇੱਕ ਜ਼ਾਲਮ ਦਾ ਬੱਚਾ ਹੈ ਜੇ ਮਜ਼ਲੂਮ ਨੀ ਅਜ਼ਲਫਾ